ਜੰਮੂ ਕਟੜਾ ਨੈਸ਼ਨਲ ਹਾਈਵੇ ਨੂੰ ਲੈ ਕੇ ਜਿਹੜੀ ਆ ਸੜਕ ਨਿਕਲੀ ਆ, ਜਿਸ ਨੂੰ ਲੈ ਕੇ ਕਿਸਾਨ ਜਿਹੜੇ ਨੇ ਇੱਥੇ ਇਕੱਠੇ ਹੋਏ ਨੇ, ਔਰ ਤਸਵੀਰ ਤੁਹਾਨੂੰ ਦੂਰ ਦੀ ਦਿਖਾ ਦਿੰਦੇ ਹਾਂ ਜਿੱਥੋਂ ਸੜਕ ਜਿਹੜੀ ਬੰਨੀ ਸ਼ੁਰੂ ਹੋਣੀ ਆ, ਉੱਥੇ ਕਿਸਾਨ ਜਿਹੜੇ ਨੇ ਇੱਕ ਪਾਸੇ ਇਕੱਠੇ ਹੋਏ ਨੇ, ਔਰ ਦੂਸਰੇ ਪਾਸੇ NHA ਵੱਲੋਂ ਜਿਹੜੀਆਂ ਮਸ਼ੀਨਾਂ ਵੀ ਜਿਹੜੀਆਂ ਨੇ ਇੱਥੇ ਭੇਜ ਦਿੱਤੀਆਂ ਗਈਆਂ ਨੇ ਕੰਮ ਚਾਲੂ ਕਰਨ ਨੂੰ। ਹਾਲਾਂਕਿ ਕਿਸਾਨਾਂ ਦੀ ਸਹਿਮਤੀ ਜਿਹੜੀ ਆ ਇਸ ਸ਼ੇਖ ਫਤਾ ਪਿੰਡ ਦੇ ਵਿੱਚ ਬੰਦੀ ਨਹੀਂ ਨਜ਼ਰ ਆ ਰਹੀ, ਔਰ ਤਸਵੀਰ ਤੁਸੀਂ ਦੇਖ ਸਕਦੇ ਹੋ ਇਹ ਪੁਲਿਸ ਦੀਆਂ ਗੱਡੀਆਂ ਦੀਆਂ ਤਸਵੀਰਾਂ ਨੇ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਇੱਥੇ ਪਹੁੰਚੀ ਹੋਈ ਆ, ਔਰ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਇੱਥੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਕਿਸਾਨਾਂ ਦੇ ਨਾਲ ਪੁਲਿਸ ਦੀ ਜਿਹੜੀ ਆ ਕੋਈ ਗੱਲਬਾਤ ਔਰ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲਬਾਤ ਜਿਹੜੀ ਨਹੀਂ ਹੋਈ ਆ, ਜਿਸ ਨੂੰ ਲੈ ਕੇ ਹਲੇ ਕੋਈ ਸਹਿਮਤੀ ਜਿਹੜੀ ਆ ਨਹੀਂ ਬਣੀ। ਕਿਸਾਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਜ਼ਰੂਰ ਜਿਹੜੀ ਆ ਪ੍ਰਸ਼ਾਸਨ ਦੇ ਖਿਲਾਫ ਅਤੇ ਸਰਕਾਰ ਖਿਲਾਫ ਜਿਹੜੀ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਜਿਹੜਾ ਸਾਨੂੰ ਰੇਟ ਜਿਹੜੇ ਆ ਵਾਜਬ ਨਹੀਂ ਮਿਲ ਰਹੇ, ਜਿਸ ਕਾਰਨ ਟੇਬਲ ਤੇ ਬਹਿ ਕੇ ਗੱਲ ਹੋਣੀ ਚਾਹੀਦੀ ਉਹ ਜਿਹੜੀ ਨਹੀਂ ਹੋਈ ਹੈ, ਜਿਸ ਕਾਰਨ ਉਹ ਇੱਥੇ ਪ੍ਰੋਟੈਸਟ ਕਰ ਰਹੇ ਨੇ। ਉਹਨਾਂ ਨੇ ਕਿਹਾ ਉਨੀ ਦੇਰ ਤੱਕ ਕੰਮ ਜਿਹੜਾ ਸ਼ੁਰੂ ਨਹੀਂ ਕਰਵਾ ਦਿੱਤਾ ਜਾਵੇਗਾ ਜਿੰਨੀ ਦੇਰ ਤੱਕ ਸ਼ੇਖ ਫਤਾਹ ਦੇ ਵਿੱਚ ਜਿਹੜੀ ਆ ਸਹਿਮਤੀ ਸਾਡੇ ਨਾਲ ਨਹੀਂ ਬਣੇਗੀ। ਹਾਲਾਂਕਿ ਕਈ ਪਿੰਡਾਂ ਦੇ ਵਿੱਚ ਜਿਹੜੀ ਆ ਸਹਿਮਤੀ ਬਣੀ, ਕਈ ਬੰਦਿਆਂ ਨੇ ਜਿਹੜੀ ਕਿਸਾਨਾਂ ਨੇ ਜਿਹੜੀਆਂ ਨੇ ਆਪਣੀਆਂ ਜ਼ਮੀਨਾਂ ਜ਼ਰੂਰ ਦਿੱਤੀਆਂ ਨੇ, ਲੇਕਿਨ ਸ਼ੇਖ ਫਤਾਹ ਦੇ ਵਿੱਚ ਜਿਹੜੀ ਸਹਿਮਤੀ ਨਾ ਬਣਨ ਕਰਕੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਪਹੁੰਚੇ ਨੇ, ਔਰ ਦੂਸਰੇ ਪਾਸੇ ਜਿਹੜੇ ਨੇ ਕਿਸਾਨ ਡਟੇ ਹੋਏ ਦਿਖਾਈ ਦੇ ਰਹੇ ਨੇ। ਤਰਨ ਤਾਰਨ ਤੋਂ ਸਿਧਾਰਥ ਅਰੋੜਾ, ਨਿਊਜ਼ 18।